नमस्कार, वॉइस ऑफ एशियंस के सारे दर्शकों का बहुत बहुत स्वागत है। प्यारे दोस्तों, तुम जिंदगी बड़ी बारी महसूस किया होगा कि जे कोई सट लग जाए, एक ड्रॉप भी खून का निकल जाए तो कितनी साड़ी जान निकली होंगी है। लेकिन आज एक ऐसी पर्सनैलिटी थानू मिलान जा रहे हैं जिन्होंने 110 बारी तो अपना खूनदान किया, बड़ी बारी प्लाज्मा दिते है, तो बड़ी बारी जड़ा है सैल भी दिते है, तो अज तक वह बहुत वड्डी गिनती दे विच मरीजां दी जान बचा चुके ने। मेरी मुराद है साडे एशियन क्लब दे सीनियर ऑर्गेनाइजर रविंदर सिंह सैनी जी, यानी बब्बू जी। सत श्री अकाल, बहुत बहुत स्वागत है रविंदर जी थोड़ा। सो बड़ा ही ये महान काम तुसी करदे आ रहे हो, तो इहदा शौक कदों तों पिया थानू? सुखमिंदर जी, मैं तुहानू दसना चाहुंदा कि एक बार साढ़े 92 की गल है, तो साढ़े एक रैलेटिव दे एक्सीडेंट होया, तो असी CMC हॉस्पिटल गए, उन्होंने ब्लड की जरूरत सी उस टाइम, तो मैं उत्थे सीगा, मैं कभी ब्लड दिता नहीं सी, तो मैं फस्ट टाइम जदों CMC दे ब्लड बैंक दे विच गया, तो मैं ब्लड दे के बाहर आया, तो मैं एक दरवाजे दे उत्ते ना एक फोटो लगी देखी, वो कोई 55 साल की उम्र दे एक डॉक्टर सी, उन्होंने उन्होंने नाम लिखा सी, तो उहदे हेठ लिखा होया सी भी इन्हां ने 45 टाइम ब्लड दिता। ओके, तो मेरे मन में भी है भी जे 55 साल दे ने हाले पता नहीं होर भी कितना दे सकते हैं, भी मैं सोचा भी मैं कोशिश करा भी इन्हां दा रिकॉर्ड जे तोड़ सकीए। क्या बात है। तो उस तो बाद मैनू थोड़ा शौक उठाया, तो कुछ मैं यहोजे क्लब्स दे नाल रिलेट होया, मान लो जिथे भी मैनू लग्या उन्होंने मैं नंबर दिते, एक क्लब हुंदा सी वन एंड ओनली, साढ़े एक दोस्त ने उन्होंने बनाया सी, उहदे विच भी सी उस टाइम मोबाइल का सिस्टम तो नहीं हुंदा सी, ते एक लैंडलाइन ते फोन आ जांदा सीगा, कुछ हॉस्पिटल्स नूं असीं नंबर दिते, तो इस तरह करके तकरीबन डॉक्टर्स तो कहिंदे ने भी तुसीं 3 महीने च एक वारी दो, तो फिर मेरा तो कई बार इस तरह हुंदा सी भी साल के 4 बोतलों की बजाय कई बार 6 भी दे दिंदा सीगा, तो इस तरह मतलब जिथे भी मैनू किसी भी जरूरत महसूस हुई किसी नूं हुई, तो मेरा ए पॉजिटिव ब्लड ग्रुप सी, मैं सारे दस्या होया सी, ते जदों भी कितें कॉल आउंदी सी ते मैं जाके ब्लड दे आउंदा सी। वेरी गुड। आम तौर पर बंदे ये समझते हैं जिन्होंने खून कभी दिता नहीं कि जो असीं खून देवांगे पता नहीं खून देंदे सारी सानूं कमजोरी आ जाऊगी, चक्कर खावांगे, डिग जाएंगे, कुछ ऐदा कभी हुंदा कि नहीं? नहीं, एहो जिहा तो एक ना मैंटली हुंदा है, और तो कोई ऐसा कहिंदे भी खून निकल गया, वो तो जिहड़ा खून आ वो 24 घंटे दे विच ही दुबारा बंदे दे विच पूरा हो जाता है, तो वो कोई एहो जी तो मैनू तो अज तक कमजोरी लगी नहीं समा, तो मैनू तो इस तरह लग्या भी मैं जदों का खूनदान करदा मेरा तो शरीर उस टाइम फिट रहा, तुसीं अज देखो मैनू मेरी उम्र 47 साल हो चुकी, 48 साल लग्या, मैं किसी तरह की कोई ब्लड प्रैशर कोई शूगर किसी तरीके की कोई भी मेडिसिन नहीं लै पा रहा, मैं शरीर फिट आ। क्या बात है, वंडरफुल। तो एक चीज़ का हो रहा है कि जड़ा खून अपने शरीर चो निकलता है कितनी देर बाद वो पूरा हो जाता है, तो अपन कितनी देर बाद खून देना चाहिए अक्सर? सर जड़ा खून पूरा होने की गल आए तो 24 घंटे के बिच बिच ही साडा ब्लड जिहड़ा तकरीबन 350 ml के करीब होंदा जां 400 ml के करीब होंदा जिहड़ा निकलदा, तो वह तकरीबन 24 घंटे के बिच ही पूरा हो जाता, तो जे डॉक्टर्स सानू सलाह देंदे ने भी तुसीं 3 महीने बाद देना हो, तो वैसे जो ब्लड के सैल ने कंप्लीट तो 2 महीने के ही हो जाते हैं भी तुम दोबारा दे सकते, बट वो डॉक्टर थोड़ा जहा रखते हैं कहें भी 3 महीने बाद दो तो तुम किसी तरीके की कोई कमी नहीं, भी जिन्होंने असं देवे भी ब्लड तो वो भी सही तरीके काम आए, इस करके डॉक्टर सानू सलाह जी दें 3 महीने बाद देने की देंगे ने, बट कई बार मजबूरी च होंगे कि एक बार साढ़े कुछ रैलेटिव सी तो मैं उन्होंने दिता तो हॉस्पिटल के ही सके, उन्होंने फिर इमीजिएटली जरूरत पै गई, तो DMC हॉस्पिटल के असी उन्होंने फिर डिमांड की चाहिए है, तो मैनू 10 दिन के फिर देनी पै गई, तो थोड़ा मेरे वालों है तो मैं गलत कहना काम, बट मजबूरी वे उस वेले कोई डोनर साढ़े को अवेलेबल नहीं सी रात के टाइम के मजबूरी में देना पाया, तो इस तरह करके भी कई बार हो जाता है जी। इस तो अलावा तुसी प्लेटलेट्स भी दिते है, प्लाज्मा भी दिते है, उहदे च की डिफरेंस है, कितनी बारी दे चुके हो, ते उहदा प्रोसीजर किदां दा हुंदा, की ये पेनफुल हुंदा या किदां हुंदा? सर पेनफुल तो नहीं कह सकते, जिहड़ा प्लेटलेट्स दिंदे आ जदों किसी नूं डेंगू वगैरह हो जाता है इस तरह प्लेटलेट्स की जरूरत पैंदी है, तो वह जदों भी दिंदे आ उहदा जिहड़ा प्रोसीजर आ तकरीबन एक तो 1.5 घंटे का प्रोसीजर आ, सानूं एक बैड ते परमानेंटली 1.5 घंटा उत्ते रहना पैंदा, कुछ मात्रा में एक मशीन आई हुई है बहुत अच्छी मशीन है, तो कुछ मात्रा
ਮਾਤਰਾ ਵਿੱਚ ਬਲੱਡ ਸਾਡੇ ਸਰੀਰ ਵਿੱਚੋਂ ਕੱਢ ਲੈਂਦੀ ਹੈ, ਉਹਦੇ ਵਿੱਚੋਂ ਪਲੇਟਲੈਟਸ ਅਲੱਗ ਕਰਕੇ ਬਾਕੀ ਜਿਹੜਾ ਖੂਨ ਆ ਉਹ ਵੇਸਟ ਨਹੀਂ ਹੁੰਦਾ, ਉਹ ਵਾਪਸ ਬੰਦੇ ਦੇ ਸਰੀਰ ਦੇ ਵਿੱਚ ਚਲੇ ਜਾਂਦਾ ਹੈਗਾ ਅਤੇ ਕੋਈ ਉਹਦੇ ਨਾਲ ਕਮਜ਼ੋਰੀ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਖਾਲੀ ਇੱਕ ਪਲੇਟਲੈਟਸ ਵਿੱਚੋਂ ਨਿਕਾਲ ਲਏ, ਪਲੇਟਲੈਟਸ ਜਿਹੜੇ ਆ ਉਹ ਸਾਡੇ 15-20 ਮਿੰਟ ਵਿੱਚ ਵੀ ਪੂਰੇ ਹੋ ਜਾਂਦੇ ਨੇ, ਘੰਟੇ ਦੇ ਵਿੱਚ ਵੀ ਹੋ ਜਾਂਦੇ ਨੇ, ਪਲੇਟਲੈਟਸ ਬਣਨ ਦੀ ਬਹੁਤ ਸਪੀਡ ਹੁੰਦੀ ਆ, ਇਸ ਕਰਕੇ ਕੋਈ ਹੈ ਨਹੀਂ। ਉਹ ਤਕਰੀਬਨ ਮੈਂ 10-12 ਵਾਰੀ ਦੇ ਚੁੱਕਿਆ, ਮੈਂ ਕੋਈ ਅੱਜ ਤੱਕ ਰਾਈਟਿੰਗ ਤਾਂ ਕੀਤੀ ਨਹੀਂ, ਬਟ ਤੁਸੀਂ ਹੁਣ ਫੜ ਲਿਆ ਵੀ ਜਾ ਕੇ ਤਾਂ ਇੰਟਰਵਿਊ ਲੈਣੀ, ਮੈਂ ਕਦੀ ਇਹ ਲਿਖਿਆ ਨਹੀਂ, ਬਟ ਇਹ 10-12 ਵਾਰੀ ਪਲੇਟਲੈਟਸ ਦਿੱਤੇ ਨੇ, ਇੱਕ 2 ਵਾਰੀ ਸ਼ਾਇਦ ਪਲਾਜ਼ਮਾ ਕਿਹਾ ਸੀ ਉਹਨਾਂ ਨੇ, ਅਤੇ ਉਹਨਾਂ ਨੂੰ ਇਮੀਡੀਏਟਲੀ ਫਰੈਸ਼ ਦੇਣਾ ਪੈਂਦਾ ਹੈਗਾ, ਉਹ ਫਰੈਸ਼ ਲੈ ਕੇ ਫਰੈਸ਼ ਹੀ ਦਿੰਦੇ ਨੇ, ਬਾਕੀ ਤਾਂ ਜਿਹੜੇ ਪਲੇਟਲੈਟਸ ਕਈ ਵਾਰੀ ਉਹ ਫਰੋਜ਼ਨ ਕਰਕੇ ਦਿੰਦੇ ਨੇ, ਬਟ ਉਹ ਇਸ ਤਰ੍ਹਾਂ ਵੀ ਦਿੱਤਾ ਵੀ ਫਰੈਸ਼ ਇੱਧਰੋਂ ਕੱਢਿਆ ਅਤੇ ਦੂਸਰੇ ਮਰੀਜ਼ ਨੂੰ ਦੇ ਦਿੱਤਾ ਗਿਆ। ਬਹੁਤ ਵਧੀਆ ਉਪਰਾਲਾ ਜੀ, ਇਹ ਜੋ ਰਵਿੰਦਰ ਜੀ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ, ਸਾਡੇ ਏਸ਼ੀਅਨ ਕਲੱਬ ਦੇ ਸੀਨੀਅਰ ਔਰਗਨਾਈਜ਼ਰ ਨੇ, 110 ਵਾਰੀ ਤਾਂ ਖੂਨ ਦਾਨ ਕਰ ਚੁੱਕੇ ਆ, ਫਿਰ ਪਲੇਟਲੈਟਸ ਪਲਾਜ਼ਮਾ ਵੀ ਦੇ ਚੁੱਕੇ ਆ। ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਜਿਨ੍ਹਾਂ ਦਾ ਵੀ ਮੰਗਲ ਨੀਚ ਦਾ ਹੈਗਾ, ਖਰਾਬ ਹੈ ਜਾਂ ਮੰਗਲੀਕ ਹੈਗੇ ਆ, ਜੇ ਉਹ ਮਹੀਨੇ ਦੇ ਵਿੱਚ ਮਤਲਬ ਹਰ ਸਾਲ ਦੇ ਵਿੱਚ 3 ਮਹੀਨੇ 4 ਮਹੀਨੇ ਖੂਨ ਦਾਨ ਕਰਦੇ ਆ, ਤਾਂ ਮੰਗਲੀਕ ਮੰਗਲ ਨੀਚ ਦਾ ਇਹਦਾ ਕੋਈ ਹੋਰ ਉਪਾਅ ਕਰਨ ਦੀ ਲੋੜ ਨਹੀਂ ਹੈਗੀ, ਤੁਹਾਡੀ ਵੈਸੇ ਹੀ ਲਾਈਫ ਠੀਕ ਹੋ ਜਾਊਗੀ, ਕਿਉਂਕਿ ਤੁਹਾਡੇ ਖੂਨ ਨੇ ਇੱਕ ਜਾਨ ਵੀ ਬਚਾਉਣੀ ਹੈ। ਕਮ ਸੇ ਕਮ ਤੁਸੀਂ ਜੋਤਸ਼ੀਆਂ ਦੇ ਅਤੇ ਇੱਦਾਂ ਦੇ ਵਿਦਵਾਨਾਂ ਦੇ ਚੰਗਲ ਤੋਂ ਬਚ ਸਕੋਗੇ, ਕਿਉਂਕਿ ਵਹਿਮ ਵੀ ਕਈ ਬਹੁਤ ਪਾ ਦਿੰਦੇ ਆ। ਅਸੀਂ ਤਾਂ ਇੱਦਾਂ ਦੀ ਸ਼ਖਸੀਅਤਾਂ ਨੂੰ ਮਿਲਾਉਂਦੇ ਹਾਂ ਅਤੇ ਇੱਦਾਂ ਦੇ ਚੰਗੇ ਕੰਮਾਂ ਲਈ ਹੀ ਹਮੇਸ਼ਾ ਪ੍ਰੇਰਿਤ ਕਰਦੇ ਹਾਂ। ਅਤੇ ਦੋਸਤੋ, ਦੱਸਣਾ ਚਾਹਾਂਗੇ ਤੁਹਾਨੂੰ ਸਾਰਿਆਂ ਨੂੰ ਕਿ ਰਵਿੰਦਰ ਜੀ ਜਿੱਥੇ ਇੰਨੀ ਵਾਰੀ ਖੂਨਦਾਨ ਕਰ ਚੁੱਕੇ ਆ, ਉੱਥੇ ਘੁੰਮਣ ਦੇ ਬਹੁਤ ਸ਼ੌਕੀਨ ਨੇ। ਜਦੋਂ ਦਿਲ ਕਰਦਾ ਹੈ ਗੱਡੀ ਚੱਕਦੇ ਆ, ਸਿੱਧੇ ਪਹੁੰਚ ਗਏ ਅਮਰਨਾਥ ਸਾਹਿਬ ਪਹੁੰਚ ਗਏ, ਉੱਥੋਂ ਦੀ ਯਾਤਰਾ 'ਤੇ ਪਹੁੰਚ ਗਏ ਜਾਂ ਮਨੀ ਮਹੇਸ਼ ਜੀ ਦੀ ਯਾਤਰਾ 'ਤੇ ਪਹੁੰਚ ਗਏ, ਇਹ ਵਾਕਈ ਮਤਲਬ ਇਹਨਾਂ ਦੀਆਂ ਇੰਸਪੀਰੇਸ਼ਨਲ ਯਾਤਰਾਵਾਂ ਹੁੰਦੀਆਂ। ਅਤੇ ਤੁਸੀਂ ਦੱਸੋ ਰਵਿੰਦਰ ਜੀ, ਅੱਜ ਤੱਕ ਕਿੰਨੀਆਂ ਕੁ ਯਾਤਰਾਵਾਂ ਕਰ ਚੁੱਕੇ ਹੋ, ਅਤੇ ਲੰਬੀ ਤੋਂ ਲੰਬੀ ਯਾਤਰਾ ਲੁਧਿਆਣੇ ਤੋਂ ਲੈ ਕੇ ਕਿੱਥੋਂ ਤੱਕ ਦੀ ਕੀਤੀ ਹੈ, ਕਾਰ 'ਤੇ ਜਦੋਂ ਤੁਸੀਂ ਡਰਾਈਵ ਕਰਕੇ ਜਾਂਦੇ ਹੋ? ਸਰ, ਜਿਹੜੀ ਯਾਤਰਾਵਾਂ ਦੇ ਵਿੱਚ ਸ਼੍ਰੀ ਅਮਰਨਾਥ ਸਾਹਿਬ ਦੀ ਯਾਤਰਾ ਤਾਂ ਮੈਂ ਇੱਕੋ ਟਾਈਮ ਗਿਆ ਸੀ, ਉਹ ਇੱਕ ਸਾਡਾ ਗਰੁੱਪ ਗਿਆ ਸੀ, ਉਹ ਅਸੀਂ ਇੱਕ ਟੈਂਪੂ ਟਰੈਵਲਰ ਕੀਤਾ ਸੀ ਅਤੇ 10-12 ਜਣੇ ਗਏ ਸੀਗੇ, ਅਤੇ ਉਹ ਮੈਂ ਇੱਕੋ ਟਾਈਮ ਹੀ ਕੀਤੀ ਆ। ਮਨੀ ਮਹੇਸ਼ ਜੀ ਦੀ ਯਾਤਰਾ ਜਿਹੜੀ ਸੀਗੀ ਉਹ ਮੈਂ ਬਹੁਤ ਲੋਕਾਂ ਨੂੰ ਕਿਹਾ ਵੀ ਮੈਂ ਜਾਣਾ, ਮੇਰੇ ਨਾਲ 10 ਬੰਦੇ ਤਿਆਰ ਵੀ ਹੋਏ, ਬਟ ਕੋਈ ਲਾਸਟ ਟਾਈਮ 'ਤੇ ਮੁੱਕਰ ਗਏ, ਅਤੇ ਮੇਰੀ ਆਦਤ ਹੈ ਜਦੋਂ ਵੀ ਇੱਕ ਮਨ ਵਿੱਚ ਧਾਰ ਲੈਂਦਾ ਅਤੇ ਮੈਂ ਉਸਦੇ ਵਾਸਤੇ ਨਿਕਲ ਜਾਂਦਾ। ਉਹ ਫਿਰ ਮੈਂ ਇੱਥੋਂ ਲੁਧਿਆਣੇ ਤੋਂ ਪਠਾਨਕੋਟ ਤੱਕ ਬਾਈ ਟ੍ਰੇਨ ਗਿਆ, ਅਤੇ ਪਠਾਨਕੋਟ ਤੋਂ ਫਿਰ ਮੈਂ ਇੱਕ ਉੱਥੋਂ ਪ੍ਰਾਈਵੇਟ ਟੈਕਸੀ ਸੀ ਜਾਂਦੀਆਂ, ਉਹਨਾਂ ਨਾਲ ਕੰਟੈਕਟ ਕਰਕੇ ਉੱਥੇ ਗਿਆ, ਅਤੇ ਪੈਦਲ ਹੀ ਮਨੀਮਹੇਸ਼ ਜੀ ਦੀ ਯਾਤਰਾ ਕਰਕੇ ਆਇਆ, ਉਹ ਮੈਂ ਇੱਕੋ ਟਾਈਮ ਹੀ ਗਿਆ। ਉਸ ਤੋਂ ਬਾਅਦ ਉਹ ਜਿਹੜੀ ਜਗ੍ਹਾ ਤੋਂ ਮਨੀਮਹੇਸ਼ ਜੀ ਦੀ ਯਾਤਰਾ ਸਟਾਰਟ ਹੁੰਦੀ ਆ, ਉਸ ਜਗ੍ਹਾ ਦੇ ਉੱਤੇ ਜਿਹੜਾ ਹੈਗੇ ਨੇ ਮੰਦਰ ਨੇ, ਮਹਾਕਾਲ ਜੀ ਦਾ ਮੰਦਰ ਆ ਉੱਥੇ, ਜਿਹੜਾ ਆਪਣੇ ਜਮਰਾਜ ਜੀ ਦਾ ਦੁਨੀਆਂ ਦੇ ਵਿੱਚ ਇੱਕੋ ਹੀ ਮੰਦਰ ਹੈ, ਉਹ ਤੁਹਾਡੇ ਹੀ ਦੱਸਣ ਦੇ ਮੁਤਾਬਕ ਵੀ ਯਾਦ ਹੈ ਕਿ ਤੁਸੀਂ ਇੱਕ ਪ੍ਰੋਗਰਾਮ ਬਣਾਇਆ ਸੀ ਤੇ ਲਾਸਟ ਮੂਮੈਂਟ ਤੇ ਮੁੱਕਰ ਗਿਆ ਤੇ ਮੈਨੂੰ ਗੱਡੀ ਲੈ ਕੇ ਉੱਥੇ ਜਾਣਾ ਪੈ ਗਿਆ, ਤੇ ਮੈਂ ਮਿਲ ਕੇ ਆਇਆ। ਤਬੀਅਤ ਥੋੜੀ ਢਿੱਲੀ ਚੱਲ ਰਹੀ ਸੀਗੀ ਤੇ ਮੈਨੂੰ ਲੱਗਿਆ ਕਿ ਸ਼ਾਇਦ ਇੰਨਾ ਲੰਬਾ ਤੇ ਔਖਾ ਸਫ਼ਰ ਬਹੁਤ ਮੁਸ਼ਕਲ ਹੈ। ਉਸ ਮੰਦਰ ਦੇ ਬਾਰੇ ਵੀ ਕੁਛ ਦੱਸੋ, ਕਿੱਦਾਂ ਰਹੀ ਸੀ ਤੁਹਾਡੀ ਯਾਤਰਾ? ਸਾਡੀ ਯਾਤਰਾ ਬਹੁਤ ਵਧੀਆ ਰਹੀ ਜੀ, ਅਸੀਂ ਇੱਥੋਂ ਜਦੋਂ ਤੁਸੀਂ ਸਾਡੇ ਨਾਲੋਂ ਨਾਂਹ ਕਰ ਦਿੱਤੀ ਅਤੇ ਅਸੀਂ ਜਿਹੜੇ ਦੋਸਤਾਂ ਨਾਲ ਦੋ ਨਾਂਹ ਕੀਤੀ ਸੀ, ਅਸੀਂ ਦੋ ਦੋਸਤ ਹੋਰ ਤਿਆਰ ਕੀਤੇ, ਅਤੇ ਅਸੀਂ ਮੈਂ ਫਟਾਫਟ ਇੱਥੋਂ ਫੋਨ ਕੀਤਾ, ਵਾਈਫ ਨੂੰ ਬਾਹਰ ਹੀ ਸੀ ਕਿਉਂਕਿ ਤੁਸੀਂ ਸਾਨੂੰ ਚਹਿਲਾਂ ਵਾਲੇ ਮੰਦਰ ਹੀ ਲੈ ਗਏ ਸੀ, ਵੀ ਚਲੋ ਮਨ 'ਚੋਂ ਕੱਢਿਆ ਯਾਤਰਾ 'ਤੇ ਚਹਿਲਾਂ ਦੇ ਮੰਦਰ ਹੀ ਮੱਥਾ ਟੇਕ ਆਈਏ। ਅਸੀਂ ਚਹਿਲਾਂ ਤੋਂ ਆਉਂਦੇ ਆਉਂਦੇ ਉਹ ਦੂਸਰੇ ਦੋਸਤ ਜਿਹੜੇ ਨਾਲ ਸੀ ਉਹਨਾਂ ਨਾਲ ਮੈਂ ਇਸ਼ਾਰਾ ਕੀਤਾ ਵੀ ਅਸੀਂ ਉੱਧਰ ਚੱਲੀਏ, ਤੋ ਸੋ ਮੈਂ ਉੱਥੋਂ ਹੀ ਫੋਨ ਕਰ ਦਿੱਤਾ ਵਾਈਫ ਨੂੰ ਵੀ 2-3 ਦਿਨ ਦੇ ਕੱਪੜੇ ਔਰ 20-25 ਪਰੌਂਠੇ ਬਣਾ ਦਿੱਤੇ ਜਾਣ, ਅਤੇ ਅਸੀਂ ਗੱਡੀ ਲੈ ਕੇ ਅਤੇ ਅਸੀਂ ਉੱਥੇ ਚਲੇ ਗਏ। ਰਾਤ ਚੰਬਾ ਤੋਂ 45-60 ਕਿਲੋਮੀਟਰ ਦੂਰ ਭਰਮੌਰ ਹੈ ਜੀ, ਉੱਥੇ ਰਾਤ ਨੂੰ ਜਮਰਾਜ ਜੀ ਦਾ ਮੰਦਰ ਹੈ ਜਿੱਥੇ ਕਟਹਿਰਾ ਬਣਿਆ ਹੋਇਆ, ਉਹਦੇ ਵਿੱਚ ਜੋ ਸੁਣਿਆ ਮੁਤਾਬਕ ਕੁਛ ਤੁਹਾਡੇ ਤੋਂ ਕੁਛ ਉੱਥੇ ਜਾ ਕੇ ਪੰਡਿਤ ਜੀ ਨਾਲ ਗੱਲ ਹੋਈ, ਉਹ ਕਹਿੰਦੇ ਨੇ ਅਤੇ ਕਟਹਿਰੇ ਵਿੱਚ ਤੁਸੀਂ 10 ਵਜੇ ਤੱਕ ਆਣ ਕੇ ਹਾਜ਼ਰੀ ਲਗਾਉਣੀ ਹੈ। ਉਹ ਦਿਵਾਲੀ ਤੋਂ ਇੱਕ ਦਿਨ ਪਹਿਲਾਂ ਨਰਕ ਚਤੁਰਥੀ ਦਾ ਦਿਨ ਹੁੰਦਾ, ਜਿਸ ਦਿਨ ਅਸੀਂ ਉੱਥੇ ਪਹੁੰਚੇ, ਉਸ ਜਗ੍ਹਾ 'ਤੇ ਪਹੁੰਚ ਕੇ ਰਾਤ ਨੂੰ 10 ਵਜੇ ਅਸੀਂ ਰਾਈਟ 10 ਵਜੇ ਹੀ ਪਹੁੰਚੇ ਉੱਥੇ ਕਟਹਿਰੇ ਦੇ ਅੱਗੇ, ਉੱਥੇ ਹਾਜ਼ਰੀ ਲਵਾਈ ਸਵੇਰੇ ਵੇਲੇ, ਫਿਰ ਉੱਥੇ ਪੂਜਾ ਕਰਕੇ ਅਤੇ ਅਸੀਂ ਵਾਪਸ, ਫਿਰ ਉਸ ਤੋਂ ਬਾਅਦ ਉੱਤੇ ਉਹਨਾਂ ਦਾ ਭਰਵੈਣੀ ਮਾਤਾ ਜੀ ਦਾ ਮੰਦਰ ਆ ਜਿਹੜਾ ਉਹ ਉੱਪਰ ਨਾ ਪਹਾੜੀ ਦੇ ਉੱਪਰ, ਫਿਰ ਅਸੀਂ ਉੱਥੇ ਦਰਸ਼ਨ ਕਰਕੇ ਅਤੇ ਵਾਪਸ ਆਏ। ਕਿਆ ਬਾਤ ਹੈ! ਅਤੇ ਤੁਸੀਂ ਇੱਧਰ ਆਪਣਾ ਹਰਿਦੁਆਰ ਸਾਈਡ ਉੱਧਰੋਂ ਹੇਮਕੁੰਟ ਸਾਹਿਬ ਦੀ
ਇੱਧਰ ਵੀ ਤੁਸੀਂ ਕਈ ਹਾਂਜੀ ਸਰ ਮੈਂ ਜਿਸ਼ ਹੇਮਕੁੰਡ ਸਾਹਿਬ ਦੀਆਂ ਤਾਂ ਤਕਰੀਬਨ 10 ਤੋਂ 12 ਯਾਤਰਾ ਕਰ ਚੁੱਕੇ ਹਾਂ ਲਗਾਤਾਰ। ਜਿਸ ਟਾਈਮ ਹੜ੍ਹ ਆਇਆ ਸੀ ਉਸ ਟਾਈਮ ਵੀ ਮੈਂ 10 ਦਿਨ ਪਹਿਲਾਂ ਹੀ ਉੱਥੋਂ ਆਇਆ ਸੀ, ਅਤੇ ਉਸ ਤੋਂ ਬਾਅਦ ਬਦਰੀਨਾਥ ਜੀ ਵੀ ਉੱਥੋਂ ਹੀ ਨਜ਼ਦੀਕ ਹੀ ਨੇ, ਬਦਰੀਨਾਥ ਜੀ ਦੇ ਵੀ 4-5 ਵਾਰੀ ਗਏ ਹਾਂ ਉੱਥੋਂ ਜਾਣ ਤੋਂ ਬਾਅਦ। ਹਰਿਦੁਆਰ ਤਾਂ ਗੰਗਾ ਜੀ ਇਸ਼ਨਾਨ ਤਾਂ ਤਕਰੀਬਨ ਸਾਲ ਦੇ ਵਿੱਚ 3-4 ਵਾਰ ਹੋ ਜਾਂਦਾ ਹੈਗਾ, ਅਤੇ ਇਸ ਤਰ੍ਹਾਂ ਕਰਕੇ ਮੈਂ ਉਸ ਤੋਂ ਬਾਅਦ ਆਪਣੇ ਮਹਾਕਾਲ ਜੀ ਦਾ ਮੰਦਰ ਹੈ ਜਿਹੜਾ ਮੱਧ ਪ੍ਰਦੇਸ਼ ਦੇ ਵਿੱਚ, ਉੱਥੇ ਵੀ ਗਿਆ ਹਾਂ। ਅਤੇ ਪਿੱਛੇ ਲਾਸਟ ਟਾਈਮ ਸਾਡੇ ਦੋਸਤਾਂ ਨਾਲ ਇੱਕ ਵਾਰੀ ਜਾਣ ਦਾ ਸਾਨੂੰ ਮੌਕਾ ਮਿਲਿਆ ਰਾਜਸਥਾਨ। ਅਸੀਂ ਲੁਧਿਆਣੇ ਨੂੰ ਵਾਪਸ ਚੱਲਣਾ ਅਤੇ ਇੱਕ ਦੋਸਤ ਕਹਿੰਦੇ ਵੀ ਅਸੀਂ ਉਹ ਜਾਣਾ ਆ ਬਾਰਡਰ ਦੇ ਉੱਤੇ, ਜਿੱਥੇ ਇੱਕ ਪਿਕਚਰ ਵੀ ਸ਼ਾਇਦ ਤੁਸੀਂ ਦੇਖੀ ਹੋਣੀ, ਬਾਰਡਰ ਪਿਕਚਰ ਦਾ ਸੀਨ ਹੈ ਜਿਹਦੇ ਵਿੱਚ ਮਾਤਾ ਜੀ ਦਾ ਮੰਦਰ ਦੇ ਉੱਤੇ ਬੰਬ ਸੁੱਟਦੇ ਨੇ, ਉਹ ਤਨੋਟ ਮਾਤਾ ਜੀ ਦਾ ਮੰਦਰ ਆ ਬਾਰਡਰ ਦੇ ਉੱਪਰ ਆ ਪਾਕਿਸਤਾਨ ਦੇ। ਅਸੀਂ ਬੀਕਾਨੇਰ ਬੈਠੇ ਸੀ, ਬੀਕਾਨੇਰ ਤੋਂ ਲੁਧਿਆਣੇ ਨੂੰ ਆਉਣ ਦੀ ਬਜਾਏ ਅਸੀਂ ਗੱਡੀ ਲੈ ਕੇ ਅਤੇ ਤਨੋਟ ਮਾਤਾ ਜੀ ਦੇ ਮੰਦਰ ਜਾ ਕੇ ਉਹ ਬਾਰਡਰ ਦੇ ਉੱਥੇ ਵੀ ਉਹਨਾਂ ਦੇ ਦਰਸ਼ਨ ਕਰਕੇ ਆਏ, ਜਿੱਥੇ ਵੀ ਪਤਾ ਲੱਗਦਾ ਹੈ। ਅਤੇ ਇੱਕ ਇਸ ਤਰ੍ਹਾਂ ਹੀ ਸਾਡੇ ਨਾਲ ਇੰਸੀਡੈਂਟ ਹੋਇਆ ਵੀ ਇੱਕ ਸਾਡੇ ਦੋਸਤ ਸੀ, ਉਹਨਾਂ ਨੇ ਸਾਨੂੰ ਦੱਸਿਆ, ਇੱਕ ਮੈਨੂੰ ਦੱਸਿਆ ਇੱਕ ਮੰਦਰ ਨੈਨੀਤਾਲ ਤੋਂ ਇੱਕ ਸਾਈਡ ਦੇ ਉੱਤੇ ਹੈ ਜੀ, ਕੈਂਚੀ ਧਾਮ ਉਹਨਾਂ ਨੂੰ ਕਹਿੰਦੇ ਨੇ ਉੱਥੇ ਬਾਬਾ ਜੀ ਨੇ, ਅਤੇ ਉਹ ਬਹੁਤ ਪ੍ਰਾਚੀਨ ਮੰਦਰ ਆ। ਤੋ ਮੇਰੇ ਮਨ ਵਿੱਚ ਆਇਆ ਵੀ ਮੈਂ ਵੀ ਉੱਥੇ ਜਾਊਂਗਾ, ਅਤੇ ਉਹ ਬਹੁਤ ਬੰਦਿਆਂ ਨੂੰ ਜਿਸ ਤਰ੍ਹਾਂ ਮੇਰੀ ਆਦਤ ਆ ਵੀ ਇੱਕ ਵਾਰੀ ਜ਼ਰੂਰ ਪੁੱਛਦਾ ਵੀ ਮੇਰੇ ਨਾਲ ਕੋਈ ਚੱਲੋ, ਕੋਈ ਵੀ ਜਾਣ ਵਾਸਤੇ ਉਹ ਤਿਆਰ ਨਹੀਂ ਹੋਇਆ। ਅਤੇ ਉਹ ਮੈਂ ਫਿਰ ਇੰਟਰਨੈਟ ਦੇ ਉੱਤੇ ਸਰਚ ਕੀਤਾ ਵੀ ਮੈਂ ਨੈਨੀਤਾਲ ਪਹੁੰਚਣਾ, ਗੱਡੀ 'ਤੇ ਲੈ ਕੇ ਜਾਵਾਂ ਤਾਂ ਬਹੁਤ ਲੰਬਾ ਸਫ਼ਰ ਆ। ਮੈਨੂੰ ਟ੍ਰੇਨ ਮਿਲ ਗਈ, ਕਾਠਗੋਦਾਮ ਤੱਕ ਇੱਕ ਟ੍ਰੇਨ ਜਾਂਦੀ ਹੈ ਜੀ, ਉੱਥੋਂ ਨੈਨੀਤਾਲ ਨੂੰ ਬਾਈ ਟੈਕਸੀ ਚਲਾ ਗਿਆ। ਉੱਥੋਂ ਫਿਰ 2-3 ਮਤਲਬ ਵਾਹੀਕਲ ਬਦਲ ਕੇ ਅਤੇ ਮੈਂ ਉਹ ਰਾਤ ਉੱਥੇ ਜਾ ਕੇ ਵੀ, ਮਤਲਬ ਜਿੱਥੇ ਵੀ ਮੈਨੂੰ ਕੋਈ ਅੱਛਾ ਇਸ ਤਰ੍ਹਾਂ ਲੱਗਦਾ ਹੈਗਾ ਅਤੇ ਮੈਂ ਜਾ ਕੇ ਉੱਥੇ ਪਹੁੰਚ ਜਾਂਦਾ। ਇੰਡੀਆ ਤੋਂ ਬਾਹਰ ਕਿਤੇ ਫੋਰਨ ਕਿੱਥੇ ਜਾ ਚੁੱਕੇ ਹੋ ਅੱਜ ਤੱਕ ਤੁਸੀਂ? ਫੋਰਨ ਤਾਂ ਇੱਕ ਸਭ ਤੋਂ ਪਹਿਲਾਂ ਤਾਂ ਆਮ ਸਾਰਿਆਂ ਨੂੰ ਹੀ ਹੈ, ਤਕਰੀਬਨ ਸਾਰੇ ਚਲ ਜਾਂਦੇ ਨੇ, ਥਾਈਲੈਂਡ ਵਗੈਰਾ। ਇਹ ਥਾਈਲੈਂਡ ਹੀ ਖਾਲੀ ਗਿਆ ਸੀ, ਮਲੇਸ਼ੀਆ ਜਾਣ ਨੂੰ ਮੈਂ ਕੈਂਸਲ ਕਰ ਦਿੱਤਾ ਸੀ। ਉਸ ਤੋਂ ਬਾਅਦ ਫੋਰਨ ਮੇਰਾ ਬੇਟਾ ਆਸਟ੍ਰੇਲੀਆ ਵਿੱਚ ਹੈਗਾ ਅਤੇ ਮੈਂ ਆਸਟ੍ਰੇਲੀਆ 2 ਸਾਲ ਪਹਿਲਾਂ ਜਾ ਕੇ ਆਇਆ ਸੀ। ਆਸਟ੍ਰੇਲੀਆ ਦੇ ਵਿੱਚ ਮੈਲਬਰਨ ਸ਼ਹਿਰ, ਸਿਡਨੀ ਸ਼ਹਿਰ, ਅਤੇ ਇਹ ਮੈਂ ਸਾਰੇ ਉੱਥੋਂ ਸਿਡਨੀ ਤੋਂ ਕੋਈ 450 ਕਿਲੋਮੀਟਰ ਅੱਗੇ ਇੱਕ ਹੋਰ ਛੋਟਾ ਜਿਹਾ ਇੱਕ ਆਇਰਲੈਂਡ ਟਾਈਪ ਹੈਗਾ ਜੀ, ਪੋਰਟ ਮਕਿਊਰੀ, ਉਹ ਸਾਰਾ ਮੈਂ ਵਿਜ਼ਿਟ ਉੱਥੇ ਕੀਤਾ। ਉੱਥੇ ਕੁਝ ਰੈਲੇਟਿਵ ਰਹਿੰਦੇ ਨੇ, ਇਸ ਕਰਕੇ ਆਸਟ੍ਰੇਲੀਆ ਹੀ ਹਿੰਦੁਸਤਾਨ ਤੋਂ ਬਾਅਦ ਮੇਨ ਵੱਡਾ ਜਿਹੜਾ ਆਸਟ੍ਰੇਲੀਆ ਹੀ ਗਿਆ ਜੀ। ਵੈਰੀ ਗੁੱਡ, ਸੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਅੱਜ, ਬਹੁਤ ਗੱਲਾਂ ਅਸੀਂ ਕੀਤੀਆਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ, ਅਤੇ ਉਮੀਦ ਹੈ ਸਾਡੇ ਦਰਸ਼ਕਾਂ ਨੂੰ ਵੀ ਇੱਕ ਟਰੈਵਲਰ ਅਤੇ ਇੱਕ ਬਹੁਤ ਵਧੀਆ ਬਲੱਡ ਡੋਨਰ ਦੇ ਨਾਲ ਗੱਲ ਕਰਕੇ ਅੱਜ ਪ੍ਰੇਰਣਾ ਜ਼ਰੂਰ ਮਿਲੀ ਹੋਏਗੀ, ਤਾਂ ਕਿ ਉਹ ਵੀ ਖੂਨਦਾਨ ਕਰਦੇ ਰਹਿਣ ਅਤੇ ਲੋਕਾਂ ਦੀਆਂ ਜਾਨਾਂ ਬਚਾਉਂਦੇ ਰਹਿਣ। ਸੋ ਰਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਰਵਿੰਦਰ ਜੀ, ਸਾਡੇ ਆਫਿਸ ਦੇ ਵਿੱਚ ਇੱਕ ਰਵਾਇਤ ਹੈ ਕਿ ਜਦੋਂ ਵੀ ਕੋਈ ਆਉਂਦਾ ਹੈ, ਚਾਹੇ ਸਾਡਾ ਕਲਾਇੰਟ ਹੈ, ਚਾਹੇ ਇੰਟਰਵਿਊ ਹੈ, ਚਾਹੇ ਕੋਈ ਦੋਸਤ ਹੈ, ਅਸੀਂ ਇੱਕ ਬੂਟਾ ਪੇਂਟ ਕਰਕੇ ਜ਼ਰੂਰ ਜਿਹੜਾ ਹੈ 10ਵੇਂ ਪਲੈਨਟ ਨੂੰ ਬਚਾਉਣ ਦੇ ਲਈ ਗੁਹਾਰ ਕਰਦੇ ਹਾਂ, ਯਾਨੀ ਕਿ 10ਵਾਂ ਪਲੈਨਟ ਸਾਡੀ ਅਰਥ, ਸਾਡੀ ਧਰਤੀ। ਕਿਉਂਕਿ ਰਾਹੂ ਕੇਤੂ ਮੰਗਲ ਸ਼ਨੀ ਤੋਂ ਤਾਂ ਸਾਰੇ ਡਰਦੇ ਆ, ਪਰ 10ਵੇਂ ਪਲੈਨਟ ਤੋਂ ਕੋਈ ਨਹੀਂ ਡਰਦੇ, ਲੇਕਿਨ 10ਵਾਂ ਪਲੈਨਟ ਹੀ ਸਾਨੂੰ ਸਭ ਕੁਝ ਦਿੰਦਾ ਹੈ। ਸੋ ਇਹਨੂੰ ਤੁਸੀਂ ਪਾਲਿਓ, ਪੋਸੀਓ, ਦੇਖਭਾਲ ਕਰਿਓ ਜ਼ਰੂਰ ਜੀ। ਨਾਲ ਨਾਲ ਤੁਹਾਡਾ ਹੁਣ ਆਖਿਰ ਦੇ ਵਿੱਚ ਇੱਕ ਵਾਰੀ ਅੱਜ ਦੇ ਨੌਜਵਾਨਾਂ ਦੇ ਲਈ ਇੱਕ ਸੰਦੇਸ਼। ਅੱਜ ਦੇ ਨੌਜਵਾਨਾਂ ਲਈ ਸੰਦੇਸ਼ ਤਾਂ ਇਹੀ ਹੈ, ਇੱਕ ਤਾਂ ਨਸ਼ੇ ਤੋਂ ਬਚਿਆ ਜਾਵੇ, ਮਾਂ ਬਾਪ ਦੀ ਸੇਵਾ ਕੀਤੀ ਜਾਵੇ, ਝੂਠ ਨਾ ਬੋਲਿਆ ਜਾਵੇ, ਗਾਲਾਂ ਨਾ ਕੱਢੀਆਂ ਜਾਣ। ਇਹ ਤਾਂ ਤੁਹਾਡਾ ਵੀ ਇੱਥੋਂ ਮੋਟੋ ਮੇਨ ਹੈ, ਉਹ ਉਸ ਦੇ ਨਾਲ ਹੀ ਆ। ਬਾਕੀ ਖੂਨਦਾਨ ਜ਼ਰੂਰ ਕਰਿਆ ਕਰੋ, ਇਸ ਦੇ ਨਾਲ ਤੁਸੀਂ ਇੱਕ ਆਪਣੀ ਜ਼ਿੰਦਗੀ ਵੀ ਜ਼ਰੂਰ ਬਚਾਉਂਦੇ, ਇੱਕ ਦੂਸਰੇ ਦੀ ਜਿਹੜੀ ਜ਼ਿੰਦਗੀ ਆ ਉਹ ਬਚਦੀ ਹੈ, ਦੂਸਰੇ ਤੁਸੀਂ ਆਪਣੀ ਵੀ ਜ਼ਿੰਦਗੀ ਬਚਾਉਂਦੇ, ਤੁਹਾਨੂੰ ਬਿਮਾਰੀਆਂ ਨਹੀਂ ਲੱਗਦੀਆਂ। ਇਹ ਇੱਕ ਬਲੱਡ ਜਿਹੜਾ, ਜੋ ਮੈਂ ਸੋਚਦਾ ਵੀ ਇਹ ਇੱਕ ਜਿਸ ਤਰ੍ਹਾਂ ਆਪਾਂ ਗੱਡੀ ਦੀ ਸਰਵਿਸ ਕਰਾਉਂਦੇ ਵੀ ਮੋਬਲੈਲ ਸਾਡਾ ਗਾੜਾ ਹੋ ਗਿਆ, ਇਸੇ ਤਰ੍ਹਾਂ ਹੀ ਬਲੱਡ ਜਿਹੜਾ ਸਾਡਾ ਗਾੜਾ ਹੋ ਜਾਂਦਾ, ਨਵਾਂ ਬਣੇਗਾ, ਸਾਡੇ ਸਰੀਰ ਦੀ ਜਿਹੜੀ ਮਸ਼ੀਨਰੀ ਉਹ ਚੱਲਦੀ ਰਹੇਗੀ, ਨਵਾਂ ਬਲੱਡ ਤਾਂ ਹੀ ਬਣੇਗਾ, ਪਿੱਛੋਂ ਖਤਮ ਹੋਏਗਾ ਤਾਂ, ਜਾਂ ਉਹਨੂੰ ਜਦੋਂ ਵੀ ਸਰੀਰ ਦੇ ਵਿੱਚੋਂ ਘਾਟ ਹੁੰਦੀ ਆ ਤਾਂ ਨਵਾਂ ਬਲੱਡ ਬਣੇਗਾ, ਅਗਰ ਸਰੀਰ ਦੇ ਵਿੱਚੋਂ ਬਲੱਡ ਨਿਕਲੇਗਾ ਨਹੀਂ ਤਾਂ ਨਵਾਂ ਬਣੇਗਾ ਨਹੀਂ। ਇਸ ਤਰ੍ਹਾਂ ਕੋਈ ਵੀ ਇਹਦੇ ਨਾਲ ਕੋਈ ਬਿਮਾਰੀ ਨਹੀਂ ਲੱਗਦੀ, ਕੋਈ ਆਪਣੇ ਸਰੀਰ ਨੂੰ ਕੋਈ ਕਿਸੇ ਤਰੀਕੇ ਦਾ ਕਸ਼ਟ ਨਹੀਂ ਹੁੰਦਾ, ਸਾਡਾ ਸਰੀਰ ਬਹੁਤ ਵਧੀਆ ਔਰ ਪ੍ਰਫੁੱਲਿਤ ਹੁੰਦਾ ਹੈ। ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਖੂਨਦਾਨ ਜ਼ਰੂਰ ਕਰਨਾ ਚਾਹੀਦਾ, ਚਾਹੇ ਸਾਲ ਦੇ ਵਿੱਚ ਇੱਕ ਬੋਤਲ ਹੀ ਤੁਸੀਂ ਜ਼ਰੂਰ ਦਾਨ ਕਰੋ, ਜ਼ਰੂਰੀ ਨਹੀਂ ਹੈ ਵੀ ਤੁਸੀਂ 3-3, 4-4 ਬੋਤਲ ਕਰਨੀ ਆ, ਜਿੰਨੀ ਵੀ ਤੁਹਾਡੀ ਹੋਵੇ ਅਤੇ ਤੁਹਾਨੂੰ ਜ਼ਰੂਰ ਉਸ ਲਈ ਘੱਟੋ ਘੱਟ ਸਾਲ ਦੇ ਵਿੱਚ ਇੱਕ ਬੋਤਲ ਤਾਂ ਜ਼ਰੂਰ ਹਰ ਇੱਕ ਬੰਦੇ ਨੂੰ ਹੀ ਕਰਨੀ ਚਾਹੀਦੀ ਹੈ। ਸੋ ਬਾਕੀ ਤਾਂ ਆਪਣੀ ਮਰਜ਼ੀ ਆ ਸਰ, ਮੇਰਾ ਤਾਂ ਕਹਿਣ ਦਾ। ਥੈਂਕ ਯੂ ਵੈਰੀ ਮੱਚ, ਤੁਸੀਂ ਲੋਕਾਂ ਨਾਲ ਅੱਜ ਗੱਲਾਂ ਵੀ ਕੀਤੀਆਂ, ਉਤਸ਼ਾਹਿਤ ਵੀ ਕੀਤਾ, ਅਤੇ ਉਮੀਦ ਹੈ ਕਿ ਲੋਕ
इस चीज़ नूं जरूर फॉलो करेंगे। एक बार फिर तो थोड़ा बहुत बहुत धन्यवाद। धन्यवाद जी, तुसीं सानूं इन्ना माण बख्शिया जी, सुखविंदर जी तुहाडा भी बहुत बहुत धन्यवाद। सो दोस्तों, ये सी रविंदर सिंह सैनी जी, यानी साढ़े बहुत प्यारे बब्बू सैनी जी, जड़े बहुत वारी 110 वारी तो ज़्यादा खूनदान कर चुके हैं, वर्ल्ड दे ट्रैवलर ने, बहुत लंबिया यात्रावां कर चुके ने। अज उन्हां नाल विशेष गलबात तुसीं दस्सियो किदां लगी थानूं, ते थोड़े कमेंट्स की वेट होएगी, ते नाल ही नाल इहनूं दोस्तां दे नाल जरूर शेयर करियो। तो जे तुसीं हजे तक साडा चैनल सबसक्राइब नहीं किया तो ना भुलियो, जरूर कर दियो ताकि लेटैसट अपडेट्स थानूं जरूर मिलते रहन। इस तो अलावा असी फेसबुक पर भी हैं, तो इंस्टा पर भी हैं, उत्थे भी तुसी सानू फॉलो कर सकते हो। फिर मिलते हैं एक होर इंटरव्यू के नाल, तद तक लई नमस्कार।